ਤੁਸੀਂ ਦੇਖ ਰਹੇ ਹੋ ਸਹਿਜ ਨਿਊਜ਼ ਚੈਨਲ। ਨਵੀਆਂ ਤੇ ਤਾਜ਼ਾ ਖਬਰਾਂ ਲਈ ਸਬਸਕ੍ਰਾਈਬ ਕਰੋ, ਲਾਈਵ ਕਵਰੇਜ ਲਈ ਸੰਪਰਕ ਕਰੋ। ਅਪਰਾ ਚੌਂਕੀ ਦੇ ਅਧੀਨ ਆਉਂਦੇ ਪਿੰਡਾਂ 'ਚ ਲੁੱਟਖੋਹਾਂ ਦੀਆਂ ਵਾਰਦਾਤਾਂ ਦਾ ਸਿਲਸਿਲਾ ਜਾਰੀ, ਪੁਲਿਸ ਨਾਕਾਮ ਸਾਬਿਤ ਹੋ ਰਹੀ ਹੈ। ਤਹਿਸੀਲ ਫਲੋਰ ਦੀ ਪੁਲਿਸ ਚੌਂਕੀ ਅਪਰਾ ਦੇ ਅਧੀਨ ਆਉਂਦੇ ਪਿੰਡ ਕੰਗ ਜਗੀਰ ਵਿਖੇ ਬੀਤੀ ਸ਼ਾਮ ਕਰੀਬ 7:30 ਵਜੇ ਅਣਪੁੱਛ ਅਤੇ ਲੁਟੇਰਿਆਂ ਵੱਲੋਂ ਇੱਕ ਵਿਅਕਤੀ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ। ਨੇੜਲੇ ਪਿੰਡ ਕੰਗ ਜਗੀਰ ਦੇ ਵਸਨੀਕ ਜਗੀਰੀ ਰਾਮ ਸਾਨੋਖ ਚੰਨਣ ਰਾਮ ਵਾਸੀ ਪਿੰਡ ਕੰਗ ਜਗੀਰ ਨੇ ਦੱਸਿਆ ਕਿ ਉਹ ਬੀਤੀ ਰਾਤ ਸ਼ਾਮ ਆਪਣੀ ਦੁਕਾਨ ਸੰਧੂ ਸੈਨੇਟਰੀ ਸਟੋਰ ਨੂੰ ਬੰਦ ਕਰਕੇ ਆਪਣੇ ਪਿੰਡ ਕੰਗ ਜਗੀਰ ਨੂੰ ਆ ਰਿਹਾ ਸੀ। ਜਦੋਂ ਕਰੀਬ 7:30 ਵਜੇ ਆਪਣੇ ਪਿੰਡ ਕੰਗ ਜਗੀਰ ਪਹੁੰਚਿਆ ਤਾਂ ਪਿੰਡੋਂ ਆ ਰਹੇ 2 ਮੋਟਰਸਾਈਕਲ ਸਵਾਰ ਲੁਟੇਰਿਆਂ ਨੇ ਉਹਨਾਂ ਨੂੰ ਘੇਰ ਲਿਆ ਅਤੇ ਨਕਦੀ ਦੀ ਮੰਗ ਦੌਰਾਨ ਉਹਨਾਂ ਤੇ ਦਾਤਰ ਨਾਲ ਹਮਲਾ ਕਰਕੇ ਫਰਾਰ ਹੋ ਗਏ ਅਤੇ ਬਾਅਦ ਉਹਨਾਂ ਨੂੰ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਹਸਪਤਾਲ 'ਚ ਭਰਤੀ ਕਰਵਾਇਆ ਗਿਆ। ਪਿੰਡ ਵਾਸੀਆਂ ਨੇ ਦੱਸਿਆ ਕਿ ਉਹਨਾਂ ਦੇ ਪਿੰਡ 'ਚ ਇਹ 4ਵੀਂ ਵਾਰਦਾਤ ਹੈ। ਬੂਟਾ ਸਿੰਘ ਢੀਂਡਸਾ ਅਪਰਾ ਦੀ ਰਿਪੋਰਟ। ਸਾਰਿਆਂ ਦੇ ਮੂਹਰੇ ਇਹੀ ਬੇਨਤੀ ਕਰਦਾ ਜੀ ਮੈਂ, ਹੁਣ ਜਿਹੜਾ ਟਾਈਮ ਚੱਲ ਰਿਹਾ ਜੀ ਇਹਦੇ ਵਿੱਚ ਹੁਣ ਜਾਣੀ ਕਿ ਲੁੱਟਾਂ ਖੋਹਾਂ ਬਹੁਤ ਹੋ ਰਹੀਆਂ, ਸ਼ਾਮ ਦੇ ਟਾਈਮ ਜਾਂ ਦੁਪਹਿਰ ਦੇ ਟਾਈਮ ਕਿਸੇ ਵੀ ਟਾਈਮ ਜਾਣੀ ਕਿ ਇਹ ਨਹੀਂ ਦੇਖਦੇ ਕਿ ਕਿਸੇ ਨੂੰ ਕਿਸੇ ਦਾ ਸਰਕਾਰ ਦਾ ਕੋਈ ਖੌਫ ਨਹੀਂ ਹੈਗਾ। ਹੁਣ ਜਿਹੜੇ ਨਸ਼ਾ ਪੱਤਾ ਕਰਦੇ ਚਿੱਟਾ ਪੀਂਦੇ ਉਹਨਾਂ ਨੂੰ ਚਿੱਟਾ ਕਰਨ ਦੇ ਵਾਸਤੇ ਹੀ ਜਾਣੀ ਕਿ ਲੁੱਟਾਂ ਖੋਹਾਂ ਕਰਦੇ, ਉਹਨਾਂ ਨੂੰ ਇਹ ਨਹੀਂ ਹੈਗਾ ਕੋਈ ਕਿਸੇ ਦਾ ਦਰਦ ਨਹੀਂ ਹੈਗਾ। ਮਾਰ ਕੇ ਦਾਤ ਹੁਣ ਸਾਡੇ ਇਹਨਾਂ ਦੇ ਦਾਤ ਮਾਰ ਕੇ ਜਾਣੀ ਕਿ ਸਾਰਾ ਜ਼ਖਮੀ ਕਰਕੇ ਉਹਨਾਂ ਨੂੰ ਸੈੱਟ ਗਏ ਚੰਗੀ ਤਰ੍ਹਾਂ। ਪ੍ਰਸ਼ਾਸਨ ਮੂਹਰੇ ਮੇਰੀ ਇਹੀ ਬੇਨਤੀ ਆ ਵੀ ਇਹਨਾਂ ਨੂੰ ਜਿੰਨੀ ਵੀ ਸਖ਼ਤ ਤੋਂ ਸਖ਼ਤ ਕਾਰਵਾਈ ਹੋ ਸਕਦੀ ਇਹਨਾਂ ਦੇ ਉੱਤੇ ਕੀਤੀ ਜਾਵੇ ਤੇ ਇਹਨਾਂ ਨੂੰ ਫੜ ਕੇ ਕਿਸੇ ਤਰੀਕੇ ਨਾਲ ਇਹਦੇ ਉੱਤੇ ਠੱਲ ਪਾਈ ਜਾਵੇ। ਮੇਰਾ ਨਾਂ ਜਗਰੀ ਰਾਮ ਆ, ਮੇਰਾ ਪਿੰਡ ਕੰਗੀਰ ਆ, ਦੁਕਾਨ ਮੇਰੀ ਅੱਟੀ ਸੰਧੂ ਸੈਂਟਰੀ ਸਟੋਰ। ਮੈਂ 7:30 ਵਜੇ ਉੱਥੋਂ ਦੁਕਾਨ ਵਧਾ ਕੇ ਅਤੇ ਪਿੰਡ ਦੇ ਜਿਹੜਾ ਮੇਰਾ ਪਿੰਡ ਕੰਗ ਜਗੀਰ ਆ ਉਹਦੇ ਅੱਡੇ 'ਚ ਆ ਗਿਆ ਅਤੇ ਆਉਣ ਤੋਂ ਬਾਅਦ ਫਿਰ ਉਹ ਮੇਰੇ 2 ਬੰਦੇ, ਇੱਕ ਮੋਟਰਸਾਈਕਲ ਚਲਾਉਣ ਵਾਲਾ, ਇੱਕ ਪਿੱਛੇ ਉਹਦੇ ਬੈਠਾ, ਮੇਰੀ ਸਕੂਟੀ ਦੇ ਮੂਹਰੇ ਉਹਨੇ ਰੋਕ ਕੇ ਕਿਹਾ ਵੀ ਕੱਢ ਕੀ ਤੇਰੇ ਕੋਲ ਆ। ਇੰਨੀ ਗੱਲ ਹੋਣ ਤੋਂ ਬਾਅਦ ਹੀ 2-3 ਦਾਤ ਮਾਰ ਕੇ ਉਹ ਨੱਠ ਗਏ ਅਤੇ ਪਿੰਡ ਦੇ ਵਿੱਚ ਅਤੇ ਪੈਸਾ ਨਹੀਂ ਕੋਈ ਨਹੀਂ ਲਿਆ, ਬਸ ਆਹੀ ਪਹਿਲਾਂ ਪੁੱਛਿਆ ਪੈਸੇ ਕੱਢੋ, ਬਾਅਦ ਵਿੱਚ ਦਾਤ 3 ਮਾਰ ਕੇ ਨੱਠ ਗਏ। ਫਿਰ ਉਹ ਤੋਂ ਬਾਅਦ ਪਹਿਲਾਂ ਸਾਡਾ ਪਿੰਡ ਦੇ ਮੁੰਡੇ ਲਾ ਗਏ, ਉਹ ਪਿੰਡ ਦਾ ਡਾਕਟਰ ਸੀਗਾ ਪੰਮਾ, ਉਹਦੇ ਕੋਲ ਲੈ ਗਏ। ਉਹ ਕਹਿੰਦੇ ਜੀ ਜ਼ਿਆਦਾ ਆ, ਫਿਰ ਬੜੇ ਪਿੰਡ ਲੈ ਗਏ, ਉੱਥੇ ਟਾਂਕੇ ਲਵਾ ਕੇ ਆਏ ਹਾਂ ਅਸੀਂ, 4 ਟਾਂਕੇ ਲੱਗੇ। ਅਸੀਂ ਤਾਂ ਇਹੀ ਕਹਾਂਗੇ ਜੀ ਵੀ ਇਹ ਜਿਹੜੀਆਂ ਲੁੱਟਾਂ ਖੋਹਾਂ ਕਰਨ ਵਾਲੇ ਆ ਇਹਨਾਂ ਦਾ ਸੁਧਾਰ ਕੀਤਾ ਜਾਵੇ।